ਜੀ ਕਿੱਦਾਂ ਸਾਰੀ ਜਣੇ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਹੋਰ ਸੁਣਾਓ, ਕਤਰ ਵਾਲਿਓ ਠੀਕ ਠਾਕ ਹੋ? ਅਤੇ ਬਾਕੀ ਅੱਜ ਤੁਹਾਨੂੰ ਇੱਕ ਵੀਜ਼ਾ ਦਿਖਾਈਏ। ਅਤੇ ਬਾਈ ਦਾ ਵੀਜ਼ਾ ਲੱਗਿਆ ਸੀਗਾ ਦੋਹਾ ਕਤਰ ਤੋਂ, ਅਤੇ ਵਾਹਵਾ ਟਾਈਮ ਹੋ ਗਿਆ ਅਜੇ ਤੱਕ ਤਾਂ ਮੇਰੇ ਖਿਆਲ ਨਾਲ 27 ਮਹੀਨੇ 2022 ਦੇ ਵਿੱਚ ਵੀਜ਼ਾ ਲੱਗਿਆ ਸੀਗਾ। ਅਤੇ ਬਾਈ ਉਹਨਾਂ ਦਾ ਕੁਐਸਚਨ ਮੈਨੂੰ ਇੰਸਟਾਗ੍ਰਾਮ 'ਤੇ ਇਹ ਆਇਆ ਸੀਗਾ ਕਿ ਅਤੇ ਭਾਜੀ ਹੁਣੀ ਆਪਾਂ ਫੜ ਰਹੇ ਹਾਂ। ਹੈਲੋ, ਹਾਂਜੀ ਭਾਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਅਤੇ ਆਪਣੇ ਕਰਨ ਬਾਈ ਨੇ, ਅਤੇ ਮੇਰਾ ਵੀਜ਼ਾ ਲੱਗਿਆ ਸੀ ਕਤਰ ਤੋਂ, ਅਤੇ ਉਦੋਂ ਮੈਂ ਬਾਈ ਦੀ ਸਲਾਹ ਲਈ ਸੀ ਕਿ ਆਪਾਂ ਨੇ ਭਾਜੀ ਗਰੀਸ ਤੋਂ ਪੁਰਤਗਾਲ ਆਉਣਾ, ਅਤੇ ਆਪਾਂ ਨੂੰ ਪਹਿਲਾਂ ਕਿੱਥੇ ਸਟੇਅ ਕਰਨੀ ਪੈਣੀ, ਅਤੇ ਇਹਨਾਂ ਨੇ ਸਾਨੂੰ ਸਲਾਹ ਦਿੱਤੀ ਸੀ ਕਿ ਭਾਜੀ ਜਿੱਥੇ ਦਾ ਤੁਹਾਡਾ ਵੀਜ਼ਾ ਲੱਗਿਆ ਪਹਿਲਾਂ ਉੱਥੇ ਹੀ ਤੁਹਾਨੂੰ ਕੰਟਰੀ ਆਊਟ ਕਰਨਾ ਪੈਣਾ ਹੈ। ਉਸ ਤੋਂ ਇੱਕ ਦਿਨ ਰਹਿ ਕੇ ਤੁਸੀਂ ਅਗਲੇ ਦਿਨ ਕਿੱਥੇ ਦੀ ਵੀ ਟਿਕਟ ਕਰਾ ਦਿਓ ਸ਼ੈਨੀਗਨ ਵੀਜ਼ੇ 'ਤੇ। ਜਿੱਦਾਂ ਭਾਜੀ ਦਾ ਕਤਰ ਤੋਂ ਗਰੀਸ ਦਾ ਵੀਜ਼ਾ ਲੱਗਿਆ ਸੀਗਾ, ਅਤੇ ਭਾਜੀ ਨੇ ਪੁੱਛਿਆ ਸੀ ਕਿ ਪਹਿਲਾਂ ਮੈਂ ਹੰਗਰੀ ਜਾ ਸਕਦਾ, ਹੰਗਰੀ ਤੋਂ ਪੁਰਤਗਾਲ ਆ ਸਕਦਾ, ਇੱਦਾਂ ਨਹੀਂ ਆ ਸਕਦੇ ਤੁਸੀਂ, ਮੈਂ ਵੀ ਆਲਰੇਡੀ ਦੇ ਰਹੇ ਤਕਰੀਬਨ ਪ੍ਰੋਬਲਮ ਕਰਦੇ ਹੁੰਦੇ ਆ। ਜਿਸ ਕੰਟਰੀ ਦਾ ਤੁਹਾਡਾ ਸ਼ੈਨਗਨ ਦਾ ਵੀਜ਼ਾ ਲੱਗਿਆ, ਜਿੱਦਾਂ ਭਾਜੀ ਉਹਦਾ ਗਰੀਸ ਦਾ ਵੀਜ਼ਾ ਲੱਗਿਆ ਸੀ, ਪਹਿਲਾਂ ਕੰਟਰੀ ਕਤਰ ਤੋਂ ਦੋਹਾ, ਕਤਰ ਤੋਂ ਗਰੀਸ ਜਾਣਾ, ਗਰੀਸ ਤੋਂ ਬਾਅਦ 27 ਕੰਟਰੀਆਂ, ਅੱਗੇ 26 ਸੀਗੀਆਂ, ਹੁਣ 27 ਹੋ ਗਿਆ ਆ ਵਿੱਚ, ਕਿਉਂਕਿ ਕੰਟਰੀ ਸ਼ੈਨਗਨ ਦੀ ਕਰੋਸ਼ੀਆ ਆ ਗਈ ਆ। ਫਿਰ ਤੁਸੀਂ 27 ਕੰਟਰੀ ਜਿਹੜੀ ਮਰਜ਼ੀ ਕੰਟਰੀ ਟਰੈਵਲ ਕਰੋ, ਸ਼ੈਨਗਨ ਦੀ ਨੋ ਪ੍ਰੋਬਲਮ, ਪਹਿਲਾਂ ਜਿਹੜੀ ਕੰਟਰੀ ਦਾ ਵੀਜ਼ਾ ਲੱਗਿਆ ਤੁਸੀਂ ਉਹੀ ਕੰਟਰੀ ਟਰੈਵਲ ਕਰਨੀ ਹੈ। ਭਾਜੀ ਨੂੰ ਵੱਧ ਤੋਂ ਵੱਧ ਯਾਰ ਫੋਲੋ ਕਰੋ, ਵਿਚਾਰੇ ਬਹੁਤ ਮਿਹਨਤ ਕਰਦੇ ਆ, ਦੇਖ ਲਓ ਮੀਂਹ ਦੇ ਵਿੱਚ ਵੀ ਤੁਹਾਨੂੰ ਆਪਣਾ ਉਹ ਗਾਈਡੈਂਸ ਦਿੰਦੇ ਪਏ ਆ, ਤੇ ਇਹਨਾਂ ਨੂੰ ਵੱਧ ਤੋਂ ਵੱਧ ਫੋਲੋ ਕਰੋ ਜਿੰਨਾ ਹੋ ਸਕਦਾ। ਭਾਜੀ ਬਹੁਤ ਬਹੁਤ ਵਧੀਆ ਪਰਸਨ ਹੈ ਬਾਈ ਜੀ। ਹਾਂਜੀ ਹਾਂਜੀ, ਲਵ ਯੂ ਸਾਰਿਆਂ ਨੂੰ, ਲਵ ਯੂ ਸਾਰਿਆਂ ਨੂੰ। ਬਾਕੀ ਪੋਲੈਂਡ ਦਾ ਵਰਕ ਪਰਮਿਟ ਤੇ ਟੂਰਿਸਟ ਵੀਜ਼ੇ ਤੁਸੀਂ ਅਪਲਾਈ ਕਰੋ, ਹਰੇਕ ਕੰਟਰੀ ਦਾ ਵੀਜ਼ਾ ਤੁਸੀਂ ਅਪਲਾਈ ਕਰ ਸਕਦੇ ਹੈਗੇ ਆ, ਤੇ ਆਪਣਾ ਫਿਊਚਰ ਬਣਾ ਸਕਦੇ ਹਾਂ। ਅਤੇ ਭਾਈ ਹੋਣੀ ਤਾਂ ਚਲੋ ਹੁਣ ਗਰੀਸ ਤੋਂ ਬਾਅਦ ਪੁਰਤਗਾਲ ਆ ਗਏ ਸੀਗੇ ਉਸੀ ਟੂਰਿਸਟ ਵੀਜ਼ੇ ਦੇ ਉੱਤੇ, ਅਤੇ ਤੁਸੀਂ ਵੀਜ਼ਾ ਦੇਖ ਲਿਆ ਬਾਈ ਹੋਣਾਂ ਦਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਅਤੇ ਧਿਆਨ ਰੱਖੋ ਜੀ ਆਪਣਾ।